ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ ਇੱਕ ਕੁੰਡਾ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ ਜਿਸ ਕਲਰ ਦਾ ਆਪਣੇ ਬਾਰਡਰ ਬਣਾਇਆ ਉਸ ਦੇ ਨਾਲ ਆਪਾਂ ਪਹਿਲੀ ਸਿਲਾਈ ਬਣਾਵਾਂਗੇ। पहली सिलाई सीधी बुन के कंप्लीट करांगे। दूसरी सिलाई उल्टी बुन के कंप्लीट करांगे। तीसरी सिलाई सीधी बुन के कंप्लीट करांगे। चौथी सिलाई उल्टी बुन के कंप्लीट करांगे। पांचवी सिलाई आप दूसरे कलर नाल बनावांगे। पहला कुंडा सीधा बुनांगे, अगला कुंडा बिन बुनिया उतारांगे। एक कुंडे तो 3 कुंडे बनावांगे। एक इस तरह बल पावांगे, बल नाल दूसरा कुंडा बन जू ते तीसरा कुंडा बुनांगे। ये देखो 1 2 3 पहले कुंडे नूं छड्ड के ये जिहड़े 2 कुंडे ने एक कुंडा आपां बिन बुने उतारांगे ते एक कुंडे तो 3 कुंडे बनावांगे। यही बार बार रिपीट करते जावांगे। एक कुंडा उतारांगे, एक कुंडे तो 3 कुंडे बनावांगे। 1 2 3 एक कुंडा उतारांगे, एक कुंडे तो 3 कुंडे बनावांगे। एक कुंडा उतारांगे, एक कुंडे तो 3 कुंडे बनावांगे। एक कुंडा उतारांगे, एक कुंडे तो 3 कुंडे बनावांगे। एक कुंडा उतारांगे, एक कुंडे तो 3 कुंडे बनावांगे। एक कुंडा उतारांगे, एक कुंडे तो 3 कुंडे बनावांगे।
ਕੁੰਡਾ ਉਤਾਰਿਆ, 1 ਤੋਂ 3 ਬਣਾਵਾਂਗੇ, 1 ਉਤਾਰਾਂਗੇ, 1 ਤੋਂ 3 ਬਣਾਵਾਂਗੇ, 1 ਉਤਾਰਾਂਗੇ, 1 ਤੋਂ 3 ਬਣਾਵਾਂਗੇ, 1 ਉਤਾਰਾਂਗੇ, 1 ਕੁੰਡੇ ਤੋਂ 3 ਕੁੰਡੇ ਬਣਾਵਾਂਗੇ, 1 ਉਤਾਰਾਂਗੇ, 1 ਤੋਂ 3 ਬਣਾਵਾਂਗੇ, 1 ਕੁੰਡਾ ਉਤਾਰਾਂਗੇ, 1 ਕੁੰਡੇ ਤੋਂ 3 ਕੁੰਡੇ ਬਣਾਵਾਂਗੇ, 1 ਕੁੰਡਾ ਉਤਾਰਾਂਗੇ ਤੇ ਲਾਸਟ ਦਾ ਕੁੰਡਾ ਸਿੱਧਾ ਬਣਾਵਾਂਗੇ। ਸੇਮੀ ਸਿਲਾਈ, ਪਹਿਲਾ ਕੁੰਡਾ ਉਲਟਾ ਬੁਣਾਂਗੇ, ਧਾਗਾ ਦੂਸਰੀ ਸਾਈਡ, ਜਿਹੜਾ ਕੁੰਡਾ ਆਪਾਂ ਨੇ ਪਹਿਲਾਂ ਬਿਨ ਬੁਣਿਆ ਉਤਾਰਿਆ ਤੇ ਉਹਨੂੰ ਇਸ ਵਾਰੀ ਵੀ ਬਿਨ ਬੁਣਿਆ ਉਤਾਰਾਂਗੇ ਤੇ 3 ਕੁੰਡਿਆਂ ਦਾ 1 ਕੁੰਡਾ ਕਰਾਂਗੇ ਸਿੱਧਾ, 1 ਉਤਾਰਾਂਗੇ, 3 ਕੁੰਡਿਆਂ ਦਾ 1 ਕੁੰਡਾ ਕਰਾਂਗੇ ਸਿੱਧਾ ਬੁਣ ਕੇ, 1 ਉਤਾਰਾਂਗੇ, 3 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 1 ਕੁੰਡੇ ਦਾ 3 ਕੁੰਡਿਆਂ ਦਾ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਤੋਂ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਤੋਂ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਤੋਂ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਤੋਂ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ, 3 ਕੁੰਡਿਆਂ ਤੋਂ 1 ਕੁੰਡਾ ਕਰਾਂਗੇ, 1 ਕੁੰਡਾ ਉਤਾਰਾਂਗੇ ਤੇ ਧਾਗਾ ਆਪਣੀ ਸਾਈਡ, ਲਾਸਟ ਦਾ ਕੁੰਡਾ ਉਲਟਾ ਬੁਣਾਂਗੇ। ਇਹਨਾਂ 6 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।